ਸ਼ਲੋਕ ਨਿਰਗੁਣ ਆਰ ਅਯਾਨਿਆ ਸੋ ਪ੍ਰਭ ਸਦਾ ਸਮਾਲ। ਹੇ ਗੁਣਹੀਨ ਮਨੁੱਖ, ਉਸ ਮਾਲਕ ਨੂੰ ਸਦਾ ਯਾਦ ਕਰ। ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭੀ ਨਾਲ। ਹੇ ਨਾਨਕ, ਜਿਸਨੇ ਤੈਨੂੰ ਪੈਦਾ ਕੀਤਾ ਹੈ, ਉਸ ਨੂੰ ਚਿੱਤ ਵਿੱਚ ਸਦਾ ਪਰੋ ਕੇ ਰੱਖ, ਉਹੀ ਤੇਰੇ ਨਾਲ ਸਦਾ ਸਾਥ ਨਿਭਾਏਗਾ। ਅਸ਼ਟਪਦੀ ਰਮਈਆ ਕੇ ਗੁਣ ਚੇਤ ਪ੍ਰਾਨੀ। ਹੇ ਜੀਵ, ਸੋਹਣੇ ਰਾਮ ਦੇ ਗੁਣਾਂ ਨੂੰ ਯਾਦ ਕਰ। ਕਵਨ ਮੂਤੇ ਕਵਨ ਦ੍ਰਿਸ਼ਟਾਨੀ। ਵੇਖ ਕਿਸ ਮੁੱਢ ਤੋਂ ਤੈਨੂੰ ਕਿਹਾ ਸੋਹਣਾ ਬਣਾ ਕੇ ਉਸਨੇ ਵਿਖਾਇਆ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਜਿਸ ਪ੍ਰਭੂ ਨੇ ਤੈਨੂੰ ਬਣਾ ਸਵਾਰ ਕੇ ਸੋਹਣਾ ਕੀਤਾ ਹੈ। ਗਰਭ ਅਗਨ ਮਹਿ ਜਿਨੇ ਉਭਾਰਿਆ। ਜਿਸਨੇ ਤੈਨੂੰ ਪੇਟ ਦੀ ਅੱਗ ਵਿੱਚ ਵੀ ਬਚਾਇਆ ਹੈ। ਬਾਲ ਅਵਸਥਾ ਤੁਝੇ ਪਿਆਰੇ ਦੁੱਧ। ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਆਉਂਦਾ ਹੈ। ਭਰ ਜੋਵਨ ਭੋਜਨ ਸੁਖ ਸੂਦ। ਭਰੀ ਜਵਾਨੀ ਵਿੱਚ ਭੋਜਨ ਤੇ ਸੁੱਖਾਂ ਦੀ ਸੂਝ ਦਿੰਦਾ ਹੈ। ਬਿਰਧ ਭਇਆ ਉੱਪਰ ਸਾਕ ਸੈਨ। ਜਦੋਂ ਤੂੰ ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਨੂੰ ਸਾਕ ਸੱਜਣ ਤਿਆਰ ਕਰ ਦਿੰਦਾ ਹੈ। ਮੁਖ ਪਿਆਓ ਬੈਠ ਕੋ ਦੈਨ। ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦੇ ਹਨ, ਉਸ ਪ੍ਰਭੂ ਨੂੰ ਚੇਤੇ ਕਰ। ਇਹੋ ਨਿਰਗੁਣ ਗੁਣ ਕਛੂ ਨਾ ਬੂਝੇ। ਇਹ ਗੁਣਹੀਣ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ। ਬਖਸ਼ ਲਿਓ ਤੋ ਨਾਨਕ ਸੀਜੇ। ਹੇ ਨਾਨਕ, ਜੇ ਤੂੰ ਆਪ ਮਿਹਰ ਕਰੇ ਤਾਂ ਜਨਮ ਮਨੋਰਥ ਵਿੱਚ ਸਫਲ ਹੋਵੇ। ਜੇ ਪ੍ਰਸਾਦ ਤਰ ਉੱਪਰ ਸੁਖ ਬਸੇ। ਹੇ ਜੀਵ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਧਰਤੀ ਉੱਤੇ ਸੁਖੀ ਵਸਦਾ ਹੈ। ਸੁੱਤ ਪ੍ਰਾਤ ਮੀਤ ਬਨਿਤਾ ਸੰਗ ਹੱਸੇ। ਪੁੱਤਰ ਭਰਾ ਮਿੱਤਰ ਇਸਤਰੀ ਨਾਲ ਹੱਸਦਾ ਹੈ। ਜੇ ਪ੍ਰਸਾਦ ਪੀਵੇ ਸੀਤਲ ਜਲਾ। ਜਿਸ ਦੀ ਮਿਹਰ ਨਾਲ ਤੂੰ ਠੰਡਾ ਪਾਣੀ ਪੀਂਦਾ ਹੈ। ਸੁਖਦਾਈ ਪਵਨ ਪਾਵਕ ਅਮੁੱਲਾ। ਸੁਖ ਦੇਣ ਵਾਲੀ ਹਵਾ ਤੇ ਅਮੋਲਕ ਅੱਗ ਵਰਤਦਾ ਹੈ। ਜੇ ਪ੍ਰਸਾਦ ਭੋਗੇ ਸਭ ਰਸਾ। ਜਿਸ ਦੀ ਕਿਰਪਾ ਨਾਲ ਸਾਰੇ ਰਸ ਭੋਗਦਾ ਹੈ। ਸਗਲ ਸਮੱਗਰੀ ਸੰਗ ਸਾਥ ਵਸਾ। ਸਾਰੇ ਪਦਾਰਥਾਂ ਦੇ ਨਾਲ ਤੂੰ ਰਹਿੰਦਾ ਹੈ, ਪਾਪ ਸਾਰੇ ਪਦਾਰਥ ਵਰਤਣ ਲਈ ਤੈਨੂੰ ਮਿਲਦੇ ਹਨ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ। ਜਿਸ ਨੇ ਤੈਨੂੰ ਹੱਥ ਪੈਰ ਕੰਨ ਅੱਖਾਂ ਜੀਵ ਦਿੱਤੇ ਹਨ। ਤਿਸੇ ਤਿਆਗ ਅਵਰ ਸੰਗ ਰਚਨਾ। ਉਸ ਪ੍ਰਭੂ ਨੂੰ ਵਿਸਾਰ ਕੇ ਹੇ ਜੀਵ ਤੂੰ ਹੋਰਨਾਂ ਨਾਲ ਮਗਨ ਹੈ। ਐਸੇ ਦੁੱਖ ਮੂੜ ਅੰਧ ਵਿਆਪੇ। ਇਸ ਮੂਰਖ ਅੰਨੇ ਜੀਵ ਭਲਾਈ ਵਿਸਾਰਨ ਵਾਲੇ ਇਹੋ ਜਿਹੇ ਔਗਣਾਂ ਵਿੱਚ ਫਸੇ ਹੋਏ ਹਨ। ਨਾਨਕ ਕੱਢ ਲਿਓ ਭਰਾ ਆਪੇ। ਹੇ ਨਾਨਕ, ਇਹਨਾਂ ਜੀਵਾਂ ਵਾਸਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਇਹਨਾਂ ਨੂੰ ਆਪ ਇਹਨਾਂ ਔਗਣਾਂ ਵਿੱਚੋਂ ਕੱਢ ਲੈ। ਆਦ ਅੰਤ ਜੋ ਰਾਖਨ ਹਾਰ। ਇਸਦੇ ਜਨਮ ਤੋਂ ਲੈ ਕੇ ਮਰਨ ਸਮੇਂ ਤੱਕ ਇਸ ਦੀ ਰਾਖੀ ਕਰਨ ਵਾਲਾ ਹੈ। ਤੇ ਸਿਓ ਪ੍ਰੀਤ ਨਾ ਕਰੇ ਗਵਾਰ। ਮੂਰਖ ਮਨੁੱਖ ਉਸ ਪ੍ਰਭੂ ਨਾਲ ਪਿਆਰ ਨਹੀਂ ਕਰਦਾ। ਜਾਂ ਕੀ ਸੇਵਾ ਨਵ ਨਿਧ ਪਾਵੇ। ਜਿਸ ਦੀ ਸੇਵਾ ਕੀਤਾ ਹੈ ਸ੍ਰਿਸ਼ਟੀ ਨੇ 9 ਹੀ ਖਜ਼ਾਨੇ ਮਿਲ ਜਾਂਦੇ ਹਨ। ਤਾਂ ਸਿਓ ਮੂੜਾ ਮਨ ਨਹੀਂ ਲਾਵੇ। ਮੂਰਖ ਜੀਵ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਦਾ। ਜੋ ਠਾਕੁਰ ਸਰ ਸਦਾ ਹਜੂਰੇ। ਜੋ ਹਰ ਵੇਲੇ ਇਸਦੇ ਅੰਗ ਸੰਗ ਹੈ। ਤਾਂ ਕੋ ਅੰਧਾ ਜਾਣ ਤਾਂ ਦੂਰੇ। ਅੰਨਾ ਮਨੁੱਖ ਉਸ ਠਾਕਰ ਨੂੰ ਕਿਤੇ ਦੂਰ ਬੈਠਾ ਸਮਝਦਾ ਹੈ। ਜਾਂ ਕੀ ਟਹਿਲ ਪਾਵੇ ਦਰਗੇ ਮਾਨ। ਜਿਸ ਦੀ ਟਹਿਲ ਕੀਤਿਆ ਇਸ ਨੂੰ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲਦਾ ਹੈ। ਤਿਸੇ ਬਸਾਰੇ ਮੁਗਦ ਅਜਾਨ। ਮੂਰਖ ਤੇ ਅਗਿਆਨੀ ਜੀਵ ਉਸ ਪ੍ਰਭੂ ਨੂੰ ਵਿਸਾਰ ਬੈਠਦਾ ਹੈ। ਸਦਾ ਸਦਾ ਇਹੋ ਭੁੱਲਣ ਹਾਰ। ਪਰ ਕਿਹੜਾ ਕਿਹੜਾ ਔਗਣ ਚਿਤਾਰੀਏ, ਇਹ ਜੀਵ ਤਾਂ ਸਦਾ ਹੀ ਭੁੱਲਾਂ ਕਰਦਾ ਰਹਿੰਦਾ ਹੈ। ਨਾਨਕ ਰਾਖਣ ਹਾਰ ਅਪਾਰ। ਹੇ ਨਾਨਕ, ਰੱਖਿਆ ਕਰਨ ਵਾਲਾ ਪ੍ਰਭੂ ਬੇਅੰਤ ਹੈ, ਉਹ ਇਸ ਜੀਵ ਦੇ ਔਗਣਾਂ ਵੱਲ ਨਹੀਂ ਤੱਕਦਾ। ਰਤਨ ਤਿਆ ਕੌਡੀ ਸੰਗ ਰਚੇ। ਮਾਇਆਧਾਰੀ ਜੀਵ ਨਾਮ ਰਤਨ ਛੱਡ ਕੇ ਮਾਇਆ ਰੂਪੀ ਕੌਡੀ ਨਾਲ ਖੁਸ਼ ਫਿਰਦਾ ਹੈ। ਸਾਚ ਛੋੜ ਝੂਠ ਸੰਗ ਮਚੇ। ਸੱਚੇ ਪ੍ਰਭੂ ਨੂੰ ਛੱਡ ਕੇ ਨਾਸਵੰਤ ਪਦਾਰਥਾਂ ਨਾਲ ਪੂਹੇ ਚੜਿਆ ਰਹਿੰਦਾ ਹੈ। ਜੋ ਛੜਨਾ ਸੋ ਅਸਥਿਰ ਕਰ ਮਾਨੇ। ਜੋ ਮਾਇਆ ਛੱਡ ਜਾਣੀ ਹੈ ਉਸ ਨੂੰ ਸਦਾ ਅਟਲ ਸਮਝਦਾ ਹੈ। ਜੋ ਹੋਵਨ ਸੋ ਦੂਰ ਪਰਾਨੇ। ਜੋ ਮੌਤ ਜ਼ਰੂਰੀ ਵਾਪਰਨੀ ਹੈ ਉਸ ਨੂੰ ਕਿਤੇ ਦੂਰ ਬੈਠੀ ਖਿਆਲ ਕਰਦਾ ਹੈ। ਛੋੜ ਜਾਏ ਤਿਸਕਾ ਸ਼ਰਮ ਕਰੇ। ਉਸ ਧਨ ਪਦਾਰਥ ਦੀ ਖਾਤਰ ਨਿਤ ਖੇਚਲ ਕਰਦਾ ਫਿਰਦਾ ਹੈ ਅਤੇ ਅੰਤ ਨੂੰ ਉਸ ਨੂੰ ਛੱਡ ਜਾਣਾ ਹੁੰਦਾ ਹੈ। ਸੰਗ ਸਹਾਈ ਤਿਸ ਪਰ ਹਰੇ। ਜੋ ਪ੍ਰਭੂ ਇਸ ਨਾਲ ਰਾਖਾ ਹੈ ਉਸ ਨੂੰ ਵਿਸਾਰ ਬੈਠਾ ਹੈ। ਚੰਦਨ ਲੇਪ ਉਤਾਰੇ ਧੋਏ। ਚੰਦਨ ਦਾ ਲੇਪ ਧੋ ਕੇ ਲਾ ਦਿੰਦਾ ਹੈ। ਗਰਦਾ ਵਿਪਰੀਤ ਭਸਮ ਸੰਗ ਹੋਏ। ਖੋਤੇ ਦਾ ਪਿਆਰ ਸਦਾ ਸਵਾਹ ਨਾਲ ਹੀ ਹੁੰਦਾ ਹੈ। ਅੰਧ ਕੂਪ ਮੈਂ ਪਤਤ ਬਿਕਰਾਲ। ਜੀਵ ਮਾਇਆ ਦੇ ਹਨੇਰੇ ਭਿਆਨਕ ਖੂਹ ਵਿੱਚ ਡਿੱਗ ਪਏ ਹਨ। ਨਾਨਕ ਕੱਢ ਲਿਓ ਪ੍ਰਭ ਦਿਆਲ।
हे नानक अरदास कर ते आख हे दयाल प्रभु इस नू आप इस खूह विचों कढ लै। करतूत पशु की मानस जात जात मनुख दी है पाप मनुख श्रेणी विचों जमया है पर काम पशुओं वाले हैं। लोक पचारा करे दिन रात उंज दिन रात लोकां वास्ते विखावा कर रहा है। बाहर भेख अंतर मल माया बाहर शरीर उत्ते धार्मिक पोशाक है पर मन विच माया दे मैल है। शब्द नाहे कश करे छपाया बाहरले भेख नाल छपाउण दा जतन कीत्या मन दी मैल लुकदी नहीं। बाहर ज्ञान ध्यान इशनान बाहर विखावे वास्ते तीर्थ शनाना ते ज्ञान दियां गल्लां करदा है। अंतर व्यापे लोभ सुआन समाधियां भी लांदा है पर मन विच लोभ रूपी कुत्ता जोर पा रहा है। अंतर अगन बाहर तन स्वाहा मन विच तृष्णा दी अग है बाहर शरीर स्वाह नाल लबेड़िया होया है। गल पाथर कैसे तरे अथाह जे गल विच विकारां दे पत्थर होण तां अथाह संसार समुंदर नूं जीव किवें तरे। जाके अंतर बसे प्रभु आप जिस जिस मनुख दे हिरदे विच प्रभु आप बसदा है। नानक ते जन सहज समात हे नानक ओही अडोल अवस्था विच टिके रहिंदे हन। सुन अंधा कैसे मार्ग पावे अन्ना मनुख निरा सुन के किमे राह लब ले। कर गया लेहो ओड नवावे हे प्रभु आप इसदा हाथ फड़ लवो ताकि ये अखीर तक प्रीत निभा सके। कहां बुझारत बूझे डोरा निरी संत नू की समझे पाप बोला मनुख किसे दी गल नू की समझे। निस्कई ये तो समझे भोरा संत नाल जे आखिए ए रात है ता ओ समझ लेंदा है ए दिन है ता भी ओ समझ लेंदा है। कहां बिशन पद गावे गुंग गुंगा किमे बिशन पद गा सके। जतन करे तो भी सुर भंग कई जतन भी करे ता भी उस दी सुर टुटी रहंदी है। कह पिंगल पर्वत पर भवन लूला किथे पहाड़ा नू पौ सकदा है। नहीं होत उआ उस गवन उथे उस दी पहुंच नहीं हो सकदी। करतार करना में दीन बेंती करे हे करतार हे दया दे सागर ए निमाना दास बेंती करता है। नानक तुमरी कृपा तरे हे नानक तेरी मेहर नाल ही तर सकता है। संग सहाई सो आवे ना चीत जो प्रभु इस मूर्ख दा संगी साथी है उस नू ए चेते नहीं करता। जो बैराई ता स्यो प्रीत पर जो बैरी है उस नाल प्यार कर रहा है। बलुआ के ग्रह भीतर वसे रेत दे घर विच वसदा है भाव रेत दे किणिया वांग उमर छिन छिन करके किर रही है। अंध केल माया रंग रसे फिर भी माया दी मस्ती विच आनंद मौजा मान रहा है। दृढ़ कर माने मने प्रतीत अपने आप नू अमर समझी बैठा है मन विच एही यकीन बनिया होया है। काल ना आवे मूड़े चीत पर मूर्ख दे चित विच कदे मौत दा ख्याल भी नहीं आंदा। बैर विरोध काम क्रोध मोह बैर विरोध काम गुस्सा मोह झूठ पकार महा लोभ त्रोह झूठ मंदे कर्म भारी लालच ते दगा याहु जुगत बिहाने कई जन्म इसे राह पै के इस दे कई जन्म गुजर गए हन। नानक राख लेहो आपन कर कर्म हे नानक इस बिचारे जीव वास्ते प्रभु दर ते अरदास कर ते आख अपनी मेहर कर के इस नू बचा लवो। तू ठाकर तू पहरदास हे प्रभु तू मालक है साडी जीवां दी अर्ज तेरे अग्गे ही है। जियो पिंड सब तेरी रास ए जिंद ते शरीर जो तू सानू दिता है सब तेरी ही बख्शिश है। तू मात पिता हम बारक तेरे तू साडा मां प्यो है असी तेरे बाल हां। तुमरी कृपा में सुख घनेरे तेरी मेहर दी नजर विच ही बेअंत सुख हन। कोई ना जाने तुमरा अंत कोई तेरा अंत नहीं पा सकदा। उचे ते उचा भगवंत क्योंकि तू सब तो उचा भगवान है। सगल समगरी तुमरे सूत्र धारी जगत दे सारे पदार्थ तेरे ही हुकम विच टिके हुए हन। तुम ते होए सो आज्ञाकारी तेरी रची हुई सृष्टि तेरी ही आज्ञा विच तुर रही है। तुमरी गत में तुम ही जानी तू किहो जिहा है ते केड्डा वड्डा है ए तू आप ही जानदा है। नानक दास सदा कुरबानी हे नानक आख हे प्रभु तेरे सेवक ते तो सदा सदके जांदे हन। श्लोक देन हार प्रभु छोड़ के लागे आन सवाए सारियां दातां देन वाले प्रभु नूं छड के जीव होर स्वादां विच लगदे हन। नानक कहो ना सीजई बिना वे पत जाए हे नानक एहो जिहा कदे कोई मनुख जीवन यात्रा विच कामयाब नहीं हुंदा क्योंकि प्रभु दे नाम तो बिना इज्जत नहीं रहिंदी।
अष्टपदी 10 वस्तुले पाछे पावे। मनुख प्रभु तो 10 चीजां लेके साम लेंदा है। एक वस्त कारण बिखोट गवावे, पर एक चीज दी खातर अपना इतवार गवा लेंदा है। एक भीना दे 10 भी हेर ले, जे प्रभु एक चीज भी ना दवे ते 10 दित्तियां हुईयां भी खो लवे, तो मुड़ा को कहां करे, ता दसो ए मूर्ख की कर सकता है। जिस ठाकर से नाही चारा, जिस मालिक दे नाल पेश नहीं जा सकती, ता को कीजे सद नमस्कारा, उस दे अग्गे सदा सिर निभाउणा ही चाहिदा है। जाके मन लागा परम मीठा, जिस मनुख दे मन विच प्रभु प्यार लगदा है, सर्व सुखता हूं मन बुठा, सारे सुख उस दे हिरदे विच आ वसदे हन। जिसिया ने अपना हुक्म मनाया, जिस मनुख तो प्रभु अपना हुक्म मनवाउंदा है, सर्व थोक नानक तिन पाया, हे नानक दुनिया दे सारे पदार्थ उसने लभ लए हन। अगणत साहो अपनी दे रास, प्रभु अनगिनत पदार्थां दी पूंजी जीव बनजारे नूं देंदा है। खात पीत बरते अंड अलास, जीव खांदा पींदा चाओ ते खुशी नाल इन्हां पदार्थां नूं वरतदा है। अपनी इमान कश बहुर साहो ले, जे छा अपनी कोई इमानत मोड़ लै, अज्ञानी मन रोस करे, ता ए अज्ञानी मन विच रोस करदा है। अपनी प्रतीत आप ही खोवे, इस तरह अपना इतवार आप ही गवा लेंदा है। बोर उसका विश्वास ना होवे, ते मुड़ इस दा विसार नहीं कीता जांदा। जिसकी बसत से आगे राखे, जे जिस प्रभु दी बख्शी हुई चीज है उस दे अग्गे आप ही खुशी नाल रख दे, प्रभु की आज्ञा माने माथे, ते प्रभु दा हुक्म कोई चीज खुसन वेले सिर मथे ते मन लै, उससे चौगन करे निहाल, ता प्रभु उसनू अग्गे नालो चौगना निहाल कर देंदा है। नानक साहेब सदा दयाल, हे नानक मालक सदा मेहर करन वाला है। अनक भांत माया के हेत, माया दे प्यार अनेकां किस्मां दे हन, सर पर होवत जान अनेत, भाव माया दे अनेकां सोहणे स्वरूप मनुख दे मन नूं मोहंदे हन। बिर की साया सो रंग लावे, जे कोई मनुख रुखां दी शान नाल प्यार पा बैठे, ओ बिन से ओ मन पछतावे, ओ शान नाश हो जांदी है ते ओ मनुख मन विच पछतौंदा है। जो दिसे सो चालन हार, ए सारा जगत जो दिस रहा है नाशवंत है, लपट रहो ते अंध अंधार, इस जगत नाल ए अन्या दा अन्ना जीव जफा भाई बैठा है। बटाउ सो जो लावे नेह, जो भी मनुख किसे राही नाल प्यार पा लेंदा है, ताको हाथ न आवे केहे, अंत उस दे हाथ पले कुछ नहीं पैंदा। मन हर के नाम की प्रीत सुखदाई, हे मन प्रभु दे नाम दा प्यार ही तेनु सुख देन वाला है। कर कृपा नानक आप ले लाई, पर हे नानक ए प्यार उस मनुख नु नसीब हुंदा है जिसनु प्रभु मेहर करके आप अपने गल लौंदा है। मिथ्या तन धन कटंब सवाया, जब ए शरीर धन ते सारा परिवार नाशवंत है, मिथ्या होमे ममता माया, ता माया दी मालकी दे होमे पाप धन दे परिवार दे कारण बड़प्पन इना उत्ते मान भी झूठा है। मिथ्या राज जोबन धन माल, राज जवानी ते धन माल सब नाशवंत हन। मिथ्या काम क्रोध बिकराल, इस वास्ते इना दे कारण काम दी लहर ते भयानक क्रोध ए भी व्यर्थ हन। मिथ्या रथ हस्ती असब वस्त्रा, रथ हाथी कोड़े ते सुंदर कपड़े सदा कैम रहन वाले नहीं हन। मिथ्या रंग संग माया पेख हस्ता, ए सारी माया नू प्यार नाल वेख के जीव हसदा है, पर ए हासा ते माण भी व्यर्थ है। मिथ्या त्रोह मोह अभिमान, दगा मोह ते अहंकार ए सारे ही मन दे व्यर्थ तरंग हन। मिथ्या आपस उपर करत गुमान, अपने उत्ते माण करना भी झूठा नशा है। अस्थिर भगत साध की सारना, सदा कायम रहन वाला प्रभु दी भक्ति ही है जो गुरु दे शरण पै के कीती जाए। नानक जप जप जीवे हर के चरण, हे नानक प्रभु दे चरण ही सदा जप के मनुख असल जीवन जीउंदा है। मिथ्या सर्वन पर निंदा सुने, मनुख दे कन व्यर्थ हन जिउ पराई निंदा सुनदे हन। मिथ्या हस्त पर दर्ब को हिरे, हथ प्यर्थ हन जिउ पराए तुहानू चुराउंदे हन। मिथ्या नेत्र पेखत परत रिया रूपांद, अखां व्यर्थ हन जिउ पराई जनानी दा रूप तकदियां हन।
ਮਿੱਥਿਆ ਰਸਨਾ ਭੋਜਨ ਅਨਸਵਾਦ ਜੀਵ ਵਿਅਰਥ ਹੈ ਜੇ ਇਹ ਖਾਣੇ ਤੇ ਹੋਰ ਸਵਾਦਾਂ ਵਿੱਚ ਲੱਗੀ ਹੋਈ ਹੈ। ਮਿੱਥਿਆ ਚਰਨ ਪਰ ਵਿਕਾਰ ਕੋ ਧਾਵੇ ਪੈਰ ਵਿਅਰਥ ਹਨ ਜੇ ਇਹ ਪਰਾਏ ਨੁਕਸਾਨ ਵਾਸਤੇ ਭੱਜ ਦੌੜ ਕਰ ਰਹੇ ਹਨ। ਮਿੱਥਿਆ ਮਨ ਪਰ ਲੋਭ ਲੁਭਾਵੇ ਹੇ ਮਨ ਤੂੰ ਵੀ ਵਿਅਰਥ ਹੈ ਜੇ ਤੂੰ ਪਰਾਏ ਧਨ ਦਾ ਲੋਭ ਕਰੀ ਜਾਣਾ ਹੈ। ਮਿੱਥਿਆ ਤਾਂ ਨਹੀਂ ਪਰ ਉਪਕਾਰਾ ਉਹ ਸਰੀਰ ਵਿਅਰਥ ਹਨ ਜੋ ਦੂਜਿਆਂ ਨਾਲ ਭਲਾਈ ਨਹੀਂ ਕਰਦੇ। ਮਿੱਥਿਆ ਬਾਸ ਲੇਤ ਬਿਕਾਰਾ ਨੱਕ ਵਿਅਰਥ ਹੈ ਜੇ ਬਿਕਾਰਾਂ ਦੀ ਵਾਸ਼ਨਾ ਲੈ ਰਿਹਾ ਹੈ। ਬਿਨ ਬੂਝੇ ਮਿੱਥਿਆ ਸਭ ਭਏ ਆਪੋ ਆਪਣੀ ਹੋਣ ਦਾ ਮਨੋਰਥ ਸਮਝਣ ਤੋਂ ਬਿਨਾਂ ਇਹ ਸਾਰੇ ਅੰਗ ਵਿਅਰਥ ਹਨ। ਸਫਲ ਦੇਹ ਨਾਨਕ ਹਰ ਹਰ ਨਾਮ ਲਏ ਹੇ ਨਾਨਕ ਉਹ ਸਰੀਰ ਸਫਲ ਹੈ ਜੋ ਪਰਮਾਤਮਾ ਦਾ ਨਾਮ ਜਪਦਾ ਹੈ। ਵਿਰਥੀ ਸਾਕਤ ਕੀ ਆਰਜਾ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਦੀ ਉਮਰ ਵਿਅਰਥ ਜਾਂਦੀ ਹੈ। ਸੱਚ ਬਿਨਾ ਕਹਿ ਹੋਵਤ ਸੁੱਚਾ ਕਿਉਂਕਿ ਸੱਚੇ ਮਨੁੱਖ ਦੇ ਨਾਮ ਤੋਂ ਬਿਨਾਂ ਉਹ ਕਿਵੇਂ ਸੁੱਚਾ ਹੋ ਸਕਦਾ ਹੈ। ਬਿਰਥਾ ਨਾਮ ਬਿਨਾ ਤਨ ਅੰਧ ਨਾਮ ਤੋਂ ਬਿਨਾਂ ਅੰਨੇ ਸਾਕਤ ਦਾ ਸਰੀਰ ਕਿਸੇ ਕੰਮ ਨਹੀਂ। ਮੁਖ ਆਵਤ ਤਾਂ ਕੇ ਦੁਰਗੰਧ ਕਿਉਂਕਿ ਉਸਦੇ ਮੂੰਹ ਵਿੱਚੋਂ ਨਿੰਦਾ ਆਦਿਕ ਬਦਬੂ ਆਉਂਦੀ ਹੈ। ਬਿਨ ਸਿਮਰਨ ਦਿਨ ਰਹਿਣ ਬਿਰਥਾ ਬਿਹਾਏ ਤਿਵੇਂ ਸਿਮਰਨ ਤੋਂ ਬਿਨਾਂ ਸਾਕਤ ਦੇ ਦਿਨ ਰਾਤ ਅਸਫਲ ਚਲੇ ਜਾਂਦੇ ਹਨ। ਮੇਘ ਬਿਨਾ ਜਿਉ ਖੇਤੀ ਜਾਏ ਜਿਵੇਂ ਵਰਖਾ ਤੋਂ ਬਿਨਾਂ ਪੈਲੀ ਨਿਸਫਲ ਜਾਂਦੀ ਹੈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ ਪ੍ਰਭੂ ਦੇ ਭਜਨ ਤੋਂ ਸੱਖਣਾ ਰਹਿਣ ਕਰਕੇ ਮਨੁੱਖ ਦੇ ਸਾਰੇ ਕੰਮ ਕਿਸੇ ਅਰਥ ਨਹੀਂ। ਜੋ ਕਿਰਪਨ ਕੇ ਨਿਰਾਰਥ ਦਾਮ ਕਿਉਂਕਿ ਇਹ ਕੰਮ ਇਸ ਦਾ ਆਪਣਾ ਕੁਝ ਨਹੀਂ ਸਵਾਰਦੇ ਜਿਵੇਂ ਕੰਜੂਸ ਦਾ ਧਨ ਉਸਦੇ ਆਪਣੇ ਕਿਸੇ ਕੰਮ ਨਹੀਂ ਆਉਂਦਾ। ਧਨ ਧਨ ਤੇ ਜਨ ਜੈ ਕੱਟ ਬਸਿਓ ਹਰ ਨਾਉ ਉਹ ਮਨੁੱਖ ਮੁਬਾਰਕ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ। ਨਾਨਕ ਤਾਂ ਕੇ ਬਲ ਬਲ ਜਾਉ ਹੇ ਨਾਨਕ ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਂਦਾ ਹਾਂ। ਰਹਿਤ ਅਵਰ ਕਸ਼ ਅਵਰ ਕਮਾਵਤ ਧਰਮ ਦੇ ਬਾਹਰਲੇ ਧਾਰੇ ਹੋਏ ਚਿੰਨ ਹੋਰ ਹਨ ਅਤੇ ਅਸਲੀ ਜ਼ਿੰਦਗੀ ਕੁਝ ਹੋਰ ਹੈ। ਮਨ ਹੀ ਪ੍ਰੀਤ ਮੁਖੋਂ ਗੰਢ ਲਾਵਤ ਮਨ ਵਿੱਚ ਤਾਂ ਪ੍ਰਭੂ ਨਾਲ ਪਿਆਰ ਨਹੀਂ ਮੂੰਹ ਦੀਆਂ ਗੱਲਾਂ ਨਾਲ ਘਰ ਪੂਰਾ ਕਰ ਲੈਂਦਾ ਹੈ। ਜਾਣਨ ਹਾਰ ਪ੍ਰਭੂ ਪਰਵੀਨ ਪਰ ਦਿਲ ਦੀਆਂ ਜਾਣਨ ਵਾਲਾ ਪ੍ਰਭੂ ਸਿਆਣਾ ਹੈ। ਬਾਹਰ ਭੇਖ ਨਾ ਕਾਹੂ ਭੀਨ ਉਹ ਕਦੇ ਕਿਸੇ ਦੇ ਬਾਹਰਲੇ ਭੇਖ ਨਾਲ ਪ੍ਰਸੰਨ ਨਹੀਂ ਹੋਇਆ। ਅਬਰ ਉਪਦੇਸੇ ਆਪ ਨਾ ਕਰੇ ਜੋ ਮਨੁੱਖ ਹੋਰਨਾਂ ਨੂੰ ਮਤ ਦਿੰਦਾ ਹੈ ਪਰ ਆਪ ਨਹੀਂ ਕਮਾਉਂਦਾ। ਆਵਤ ਜਾਵਤ ਜਨਮੇ ਮਰੇ ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜਿਸ ਕੇ ਅੰਤਰ ਬਸੇ ਨਿਰੰਕਾਰ ਜਿਸ ਮਨੁੱਖ ਦੇ ਹਿਰਦੇ ਵਿੱਚ ਨਿਰੰਕਾਰ ਵਸਦਾ ਹੈ ਤਿਸ ਕੀ ਸਿੱਖ ਤਰੇ ਸੰਸਾਰ ਉਸਦੀ ਸਿੱਖਿਆ ਨਾਲ ਜਗਤ ਵਿਕਾਰਾਂ ਤੋਂ ਬਚਦਾ ਹੈ। ਜੋ ਤੂੰ ਭਾਨੇ ਤਿੰਨ ਪ੍ਰਭ ਜਾਤਾ ਹੇ ਪ੍ਰਭੂ ਜੋ ਭਗਤ ਤੈਨੂੰ ਪਿਆਰੇ ਲੱਗਦੇ ਹਨ ਉਹਨਾਂ ਨੇ ਤੈਨੂੰ ਪਛਾਣ ਲਿਆ ਹੈ। ਨਾਨਕ ਉਨਜਨ ਚਰਨ ਪਰਾਤਾ ਹੇ ਨਾਨਕ ਮੈਂ ਉਹਨਾਂ ਭਗਤਾਂ ਦੇ ਚਰਨਾਂ ਤੇ ਪੈਂਦਾ ਹਾਂ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ ਜੋ ਜੋ ਬੇਨਤੀ ਮੈਂ ਕਰਦਾ ਹਾਂ ਪ੍ਰਭੂ ਸਭ ਜਾਣਦਾ ਹੈ। ਆਪਣਾ ਕੀਆ ਆਪੇ ਮਾਨੇ ਆਪਣੇ ਪੈਦਾ ਕੀਤੇ ਜੀਵਾਂ ਨੂੰ ਉਹ ਆਪ ਹੀ ਮਾਣ ਬਖਸ਼ਦਾ ਹੈ। ਆਪੇ ਆਪ ਆਪ ਕਰਤਨ ਵੇਰਾ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਪ੍ਰਭੂ ਆਪ ਹੀ ਨਿਬੇੜਾ ਕਰਦਾ ਹੈ। ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ ਕਿਸੇ ਨੂੰ ਇਹ ਬੁੱਧੀ ਬਖਸ਼ਦਾ ਹੈ ਕਿ ਪ੍ਰਭੂ ਸਾਡੇ ਨੇੜੇ ਹੈ ਤੇ ਕਿਸੇ ਨੂੰ ਜਣਾਉਂਦਾ ਹੈ ਕਿ ਪਰਮਾਤਮਾ ਕਿਤੇ ਦੂਰ ਹੈ। ਅਪਾਵ ਸਿਆਣਪ ਸਗਲ ਤੇ ਰਹਿਤ ਸਭ ਹੀਲਿਆਂ ਦੇ ਚਤਰਾਈਆਂ ਤੋਂ ਪ੍ਰਭੂ ਪਰੇ ਹੈ ਭਾਵ ਕਿਸੇ ਹੀਲੇ ਚਤਰਾਈ ਨਾਲ ਪ੍ਰਸੰਨ ਨਹੀਂ ਹੁੰਦਾ। ਸਭ ਕੁਛ ਜਾਣੇ ਆਤਮ ਕੀ ਰਹਿਤ ਕਿਉਂਕਿ ਉਹ ਜੀਵ ਦੀ ਆਤਮਕ ਰਹਿਣੀ ਦੀ ਹਰੇਕ ਗੱਲ ਜਾਣਦਾ ਹੈ। ਜਿਸ ਭਾਵੇ ਤਿਸ ਲੈ ਲੜ ਲਾਏ ਜੋ ਜੀਵ ਉਸ ਨੂੰ ਭਾਉਂਦਾ ਹੈ ਉਸ ਨੂੰ ਆਪਣੇ ਲੜ ਲਾਉਂਦਾ ਹੈ। ਥਾਨ ਥਨੰਤਰ ਰਿਹਾ ਸਮਾਏ ਪ੍ਰਭੂ ਹਰ ਥਾਂ ਤੇ ਮੌਜੂਦ ਹੈ। ਸੋ ਸੇਵਕ ਜਿਸ ਕਿਰਪਾ ਕਰੀ ਉਹੀ ਮਨੁੱਖ ਅਸਲੀ ਸੇਵਕ ਬਣਦਾ ਹੈ ਜਿਸ ਉੱਤੇ ਪ੍ਰਭੂ ਮਿਹਰ ਕਰਦਾ ਹੈ। ਨਿਮੁਖ ਨਿਮੁਖ ਜਪ ਨਾਨਕ ਹਰੀ ਹੇ ਨਾਨਕ ਐਸੇ ਪ੍ਰਭੂ ਨੂੰ ਸਦਾ ਯਾਦ ਕਰ। ਸਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮ ਮੇਵ ਮੇਰਾ ਕਾਮ ਕ੍ਰੋਧ ਲੋਭ ਮੋਹ ਅਤੇ ਅਹੰਕਾਰ ਦੂਰ ਹੋ ਜਾਏ ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ ਹੇ ਨਾਨਕ ਬੇਨਤੀ ਕਰ ਤੇ ਆਖ ਹੇ ਗੁਰਦੇਵ ਹੇ ਪ੍ਰਭੂ ਮੈਂ ਸਰਨ ਆਇਆ ਹਾਂ ਮੇਰੇ ਉੱਤੇ ਮਿਹਰ ਕਰ। ਅਸ਼ਟਪਦੀ ਜੇ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ ਹੇ ਭਾਈ ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਕਈ ਕਿਸਮ ਦੇ ਸਵਾਦ ਖਾਣੇ ਖਾਧੇ ਹਨ ਤਿਸ ਠਾਕਰ ਕੋ ਰੱਖ ਮਨ ਮਾਹੇ ਉਸ ਨੂੰ ਮਨ ਵਿੱਚ ਚੇਤੇ ਰੱਖ।
ਜੇ ਪ੍ਰਸਾਦ ਸੁਗੰਧਤ ਤਨ ਲਾਵੇ ਜਿਸ ਦੀ ਮਿਹਰ ਨਾਲ ਤੂੰ ਆਪਣੇ ਸਰੀਰ ਉੱਤੇ ਤੂੰ ਸੁਗੰਧੀਆਂ ਲਾਉਂਦਾ ਹੈ ਤਿਸ ਕੋ ਸਿਮਰਤ ਪਰਮ ਗਤ ਪਾਵੇ ਉਸ ਨੂੰ ਯਾਦ ਕੀਤਿਆਂ ਤੂੰ ਉੱਚਾ ਦਰਜਾ ਹਾਸਲ ਕਰ ਲਏਗਾ ਜੇ ਪ੍ਰਸਾਦ ਬਸੇ ਸੁਖ ਮੰਦਰ ਜਿਸ ਦੀ ਦਇਆ ਨਾਲ ਤੂੰ ਸੁਖ ਮਹਿਲਾਂ ਵਿੱਚ ਵਸਦਾ ਹੈ ਤਿਸੇ ਧਿਆਏ ਸਦਾ ਮਨੇ ਅੰਦਰ ਉਸ ਨੂੰ ਸਦਾ ਆਪਣੇ ਮਨ ਵਿੱਚ ਸਿਮਰ ਜੇ ਪ੍ਰਸਾਦ ਗ੍ਰਹਿ ਸੰਗ ਸੁਖ ਵਸਣਾ ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਘਰ ਵਿੱਚ ਮੌਜਾਂ ਨਾਲ ਵਸ ਰਿਹਾ ਹੈ ਆੜ ਪੈਰ ਸਿਮਰੋ ਤਿਸ ਰਸਨਾ ਉਸ ਨੂੰ ਜੀਵ ਨਾਲ ਅੱਠੇ ਪਹਿਰ ਯਾਦ ਕਰ ਜੇ ਪ੍ਰਸਾਦ ਰੰਗ ਰਸ ਭੋਗ ਜਿਸ ਪ੍ਰਭੂ ਦੀ ਬਖਸ਼ਿਸ਼ ਕਰਕੇ ਚੋਜ ਤਮਾਸ਼ੇ ਸਵਾਦਲੇ ਖਾਣੇ ਤੇ ਪਦਾਰਥ ਨਸੀਬ ਹੁੰਦੇ ਹਨ ਨਾਨਕ ਸਦਾ ਧਿਆਈਏ ਧਿਆਵਨ ਯੋਗ ਹੇ ਨਾਨਕ ਉਸ ਧਿਆਉਣ ਯੋਗ ਨੂੰ ਸਦਾ ਹੀ ਧਿਆਉਣਾ ਚਾਹੀਦਾ ਹੈ ਜੇ ਪ੍ਰਸਾਦ ਪਾਟ ਪਟੰਬਰ ਹੰਡਾਵੇ ਹੇ ਮਨ ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਰੇਸ਼ਮੀ ਕੱਪੜੇ ਹਟਾਉਂਦਾ ਹੈ ਤਿਸੇ ਤਿਆਗ ਕਤ ਅਵਰ ਲਭਾਵੇ ਉਸ ਨੂੰ ਵਿਸਾਰ ਕੇ ਹੋਰ ਕਿੱਥੇ ਲੋਭ ਕਰ ਰਿਹਾ ਹੈ ਜੇ ਪ੍ਰਸਾਦ ਸੁਖ ਸੇਜ ਸੋਈ ਜੈ ਜਿਸ ਦੀ ਮਿਹਰ ਨਾਲ ਸੇਜ ਉੱਤੇ ਸੁਖੀ ਸੌਂਦਾ ਹੈ ਮਨ ਆਲ ਪੈਰਤਾ ਕਾ ਜਸ ਗਾਵੀ ਜੇ ਹੇ ਮਨ ਉਸ ਪ੍ਰਭੂ ਦਾ ਜਸ ਅੱਠੇ ਪਹਿਰ ਗਾਉਣਾ ਚਾਹੀਦਾ ਹੈ ਜੇ ਪ੍ਰਸਾਦ ਤੁਝ ਸਭ ਕੋ ਮਾਨੇ ਜਿਸ ਦੀ ਮਿਹਰ ਨਾਲ ਹਰੇਕ ਮਨੁੱਖ ਤੇਰਾ ਆਦਰ ਕਰਦਾ ਹੈ ਮੁਖ ਤਾਂ ਕੋ ਜਸ ਰਸਨ ਬਖਾਨੇ ਉਸ ਦੀ ਵਡਿਆਈ ਆਪਣੇ ਮੂੰਹੋਂ ਜੀਵ ਨਾਲ ਸਦਾ ਕਰ ਜੇ ਪ੍ਰਸਾਦ ਤੇਰਾ ਰਹਿਤਾ ਧਰਮ ਜਿਸ ਪ੍ਰਭੂ ਦੀ ਕਿਰਪਾ ਨਾਲ ਤੇਰਾ ਧਰਮ ਕਾਇਮ ਰਹਿੰਦਾ ਹੈ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ ਹੇ ਮਨ ਤੂੰ ਸਦਾ ਉਸ ਪਰਮੇਸ਼ਰ ਨੂੰ ਸਿਮਰ ਪ੍ਰਭ ਜੀ ਜਪਤ ਦਰਗੇ ਮਾਨ ਪਾਵੇ ਪਰਮਾਤਮਾ ਦਾ ਭਜਨ ਕੀਤਿਆਂ ਉਸਦੀ ਦਰਗਾਹ ਵਿੱਚ ਮਾਨ ਹੋਵੇਗਾ ਨਾਨਕ ਪਦ ਸੇ ਤੀ ਘਰ ਜਾਵੇ ਹੇ ਨਾਨਕ ਇੱਥੋਂ ਇੱਜ਼ਤ ਨਾਲ ਆਪਣੇ ਪਰਲੋਕ ਦੇ ਘਰ ਵਿੱਚ ਜਾਵੇਗਾ ਜੇ ਪ੍ਰਸਾਦ ਅਰੋਗ ਕੰਚਨ ਦੇਹੀ ਜਿਸ ਪ੍ਰਭੂ ਦੀ ਕਿਰਪਾ ਨਾਲ ਸੋਨੇ ਵਰਗਾ ਤੇਰਾ ਨਰੋਆ ਜਿਸਮ ਹੈ ਲਿਵ ਲਾਹੋ ਤਿਸ ਰਾਮ ਸੁਨੇਹੀ ਉਸ ਪਿਆਰੇ ਰਾਮ ਨਾਲ ਲਿਵ ਜੋੜ ਜੇ ਪ੍ਰਸਾਦ ਤੇਰਾ ਓਲਾ ਰਹਿਤ ਜਿਸ ਦੀ ਮਿਹਰ ਨਾਲ ਤੇਰਾ ਪਰਦਾ ਬਣਿਆ ਰਹਿੰਦਾ ਹੈ ਮਨ ਸੁਖ ਪਾਵੇ ਹਰ ਹਰ ਜਸ ਕਹਿਤ ਹੇ ਮਨ ਉਸ ਪ੍ਰਭੂ ਠਾਕਰ ਦੀ ਸ਼ਰਨ ਪਾਓ ਜੇ ਪ੍ਰਸਾਦ ਤੇਰੇ ਸਗਲ ਸਿਦਰ ਢਾਕੇ ਜਿਸ ਦੀ ਦਇਆ ਨਾਲ ਤੇਰੇ ਸਾਰੇ ਐਬ ਟੱਕੇ ਰਹਿੰਦੇ ਹਨ ਮਨ ਸਰਨੀ ਪਰ ਠਾਕਰ ਪ੍ਰਭ ਤਾਂ ਕੈ ਹੇ ਮਨ ਉਸ ਪ੍ਰਭੂ ਠਾਕਰ ਦੀ ਸ਼ਰਨ ਪਾਓ ਜੇ ਪ੍ਰਸਾਦ ਤੁਝ ਕੋ ਨਾ ਪਹੁੰਚੇ ਜਿਹਦੀ ਕਿਰਪਾ ਨਾਲ ਕੋਈ ਤੇਰੀ ਬਰਾਬਰੀ ਨਹੀਂ ਕਰ ਸਕਦਾ ਮਨ ਸਾਸ ਸਾਸ ਸਿਮਰੋ ਪ੍ਰਭ ਉੱਚੇ ਹੇ ਮਨ ਉਸ ਉੱਚੇ ਪ੍ਰਭੂ ਨੂੰ ਸਦਾ ਸਵਾਸ ਸਵਾਸ ਯਾਦ ਕਰ ਜੇ ਪ੍ਰਸਾਦ ਪਾਈ ਦੁਰਲਭ ਦੇਹੇ ਜਿਸ ਦੀ ਕਿਰਪਾ ਨਾਲ ਤੈਨੂੰ ਇਹ ਮਨੁੱਖਾ ਸਰੀਰ ਲੱਭਾ ਹੈ ਜੋ ਬੜੀ ਮੁਸ਼ਕਲਾਂ ਨਾਲ ਮਿਲਦਾ ਹੈ ਨਾਨਕ ਤਾਂ ਕੀ ਭਗਤ ਕਰੇ ਹੇ ਨਾਨਕ ਉਸ ਪ੍ਰਭੂ ਦੀ ਭਗਤੀ ਕਰ ਜੇ ਪ੍ਰਸਾਦ ਅਭੁੱਖਨ ਪਹਿਰੀਜੇ ਜਿਸ ਪ੍ਰਭੂ ਦੀ ਕਿਰਪਾ ਨਾਲ ਗਹਿਣੇ ਪਾਈਦੇ ਹਨ ਮਨ ਤੇ ਸਿਮਰਤ ਕਿਉਂ ਆਲਸ ਕੀਜੇ ਹੇ ਮਨ ਉਸ ਨੂੰ ਸਿਮਰਦਿਆਂ ਕਿਉਂ ਆਲਸ ਕੀਤਾ ਜਾਏ ਜੇ ਪ੍ਰਸਾਦ ਅਸਵ ਹਸਤ ਅਸਵਾਰੀ ਜਿਸ ਦੀ ਮਿਹਰ ਨਾਲ ਘੋੜੇ ਤੇ ਹਾਥੀਆਂ ਦੀ ਸਵਾਰੀ ਕਰਦਾ ਹੈ ਮਨ ਤਿਸ ਪ੍ਰਭ ਕੋ ਕਬ ਹੂੰ ਨਾ ਵਿਸਾਰੀ ਹੇ ਮਨ ਉਸ ਪ੍ਰਭ ਨੂੰ ਕਦੇ ਨਾ ਵਿਸਾਰੀ ਜੇ ਪ੍ਰਸਾਦ ਬਾਗ ਮਿਲਕ ਧਨਾ ਜਿਸ ਦੀ ਦਇਆ ਨਾਲ ਬਾਗ ਜ਼ਮੀਨਾਂ ਤੇ ਧਨ ਤੈਨੂੰ ਨਸੀਬ ਹਨ ਰੱਖ ਪਰੋਏ ਪ੍ਰਭ ਆਪਣੇ ਮਨਾ ਉਸ ਪ੍ਰਭ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ ਜਿਨ ਤੇਰੀ ਮਨ ਬਣਤ ਬਣਾਈ ਹੇ ਮਨ ਜਿਸ ਪ੍ਰਭੂ ਨੇ ਤੈਨੂੰ ਸਾਜਿਆ ਹੈ ਉਠਦ ਬੈਠਦ ਸਦ ਤਿਸੇ ਧਿਆਈ ਉੱਠਦੇ ਬੈਠਦੇ ਭਾਵ ਹਰ ਵੇਲੇ ਉਸ ਨੂੰ ਸਦਾ ਸਿਮਰ ਤਿਸੇ ਧਿਆਏ ਜੋ ਏਕ ਅਲਖ ਹੈ ਉਸ ਪ੍ਰਭੂ ਨੂੰ ਸਿਮਰ ਜੋ ਇੱਕ ਹੈ ਤੇ ਬੇਅੰਤ ਹੈ ਇਹਾਂ ਉਹਾਂ ਨਾਨਕ ਤੇਰੀ ਰੱਖੇ ਹੇ ਨਾਨਕ ਲੋਕ ਤੇ ਪਰਲੋਕ ਵਿੱਚ ਉਹੀ ਤੇਰੀ ਲਾਜ ਰੱਖਣ ਵਾਲਾ ਹੈ ਜੇ ਪ੍ਰਸਾਦ ਕਰੇ ਪੁੰਨ ਬਹੁ ਦਾਨ ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਬਹੁਤ ਦਾਨ ਪੁੰਨ ਕਰਦਾ ਹੈ ਮਨ ਆਠ ਪਹਿਰ ਕਰ ਤਿਸ ਕਾ ਧਿਆਨ ਹੇ ਮਨ ਅੱਠੇ ਪਹਿਰ ਉਸ ਨੂੰ ਚੇਤੇ ਕਰ ਜੇ ਪ੍ਰਸਾਦ ਤੂੰ ਅਚਾਰ ਵਿਵਹਾਰੀ ਜਿਸ ਦੀ ਮਿਹਰ ਨਾਲ ਤੂੰ ਰੀਤਾਂ ਰਸਮਾਂ ਕਰਨ ਜੋਗਾ ਹੋਇਆ ਹੈ ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ ਉਸ ਪ੍ਰਭੂ ਨੂੰ ਸਵਾਸ ਸਵਾਸ ਯਾਦ ਕਰਿਆ ਕਰ ਜੇ ਪ੍ਰਸਾਦ ਤੇਰਾ ਸੁੰਦਰ ਰੂਪ ਜਿਸ ਦੀ ਦਇਆ ਨਾਲ ਤੇਰੀ ਸੋਹਣੀ ਸ਼ਕਲ ਹੈ ਸੋ ਪ੍ਰਭ ਸਿਮਰੋ ਸਦਾ ਅਨੂਪ ਉਸ ਸੋਹਣੇ ਮਾਲਕ ਨੂੰ ਸਦਾ ਸਿਮਰ ਜੇ ਪ੍ਰਸਾਦ ਤੇਰੀ ਨਿੱਕੀ ਜਾਤ ਜਿਸ ਪ੍ਰਭੂ ਦੀ ਕਿਰਪਾ ਨਾਲ ਤੈਨੂੰ ਚੰਗੀ ਮਨੁੱਖੀ ਜਾਤ ਮਿਲੀ ਹੈ ਸੋ ਪ੍ਰਭ ਸਿਮਰ ਸਦਾ ਦਿਨ ਰਾਤ ਉਸ ਨੂੰ ਸਦਾ ਦਿਨ ਰਾਤ ਯਾਦ ਕਰ
ਜੇ ਪ੍ਰਸਾਦ ਤੇਰੀ ਪੱਤ ਰਹੇ। ਜਿਸ ਦੀ ਮਿਹਰ ਨਾਲ ਤੇਰੀ ਇੱਜ਼ਤ ਜਗਤ ਵਿੱਚ ਬਣੀ ਹੋਈ ਹੈ, ਉਸ ਦਾ ਨਾਮ ਸਿਮਰ। ਗੁਰ ਪ੍ਰਸਾਦ ਨਾਨਕ ਜਸ ਕਹੇ। ਹੇ ਨਾਨਕ, ਉਸ ਦੀ ਬਰਕਤ ਲੈ ਕੇ ਬੜਭਾਗੀ ਮਨੁੱਖ ਉਸ ਦੀ ਸਿਫਤ ਸਲਾਹ ਕਰਦਾ ਹੈ। ਜੇ ਪ੍ਰਸਾਦ ਸੁਣੇ ਕਰਨ ਨਾਦ। ਜਿਸ ਦੀ ਕਿਰਪਾ ਨਾਲ ਤੂੰ ਆਪਣੇ ਕੰਨਾਂ ਵਿੱਚ ਆਵਾਜ਼ ਸੁਣਦਾ ਹੈ, ਭਾਵ ਤੈਨੂੰ ਸੁਣਨ ਦੀ ਤਾਕਤ ਮਿਲਦੀ ਹੈ। ਜੇ ਪ੍ਰਸਾਦ ਪੇਖੇ ਬਿਸਮਾਦ। ਜਿਸ ਦੀ ਮਿਹਰ ਨਾਲ ਅਚਰਜ ਨਜ਼ਾਰੇ ਵੇਖਦਾ ਹੈ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ। ਜਿਸ ਦੀ ਬਰਕਤ ਪਾ ਕੇ ਜੀਵ ਨਾਲ ਮਿੱਠੇ ਬੋਲ ਬੋਲਦਾ ਹੈ। ਜੇ ਪ੍ਰਸਾਦ ਸੁਖ ਸਹਿਜੇ ਬਸਨਾ। ਜਿਸ ਦੀ ਕਿਰਪਾ ਨਾਲ ਸੁਭਾਵਕ ਹੀ ਸੁਖੀ ਵਸ ਰਿਹਾ ਹੈ। ਜੇ ਪ੍ਰਸਾਦ ਹਸਤ ਕਰ ਚਲੇ। ਜਿਸ ਦੀ ਦਇਆ ਨਾਲ ਤੇਰੇ ਹੱਥ ਆਦਿਕ ਸਾਰੇ ਅੰਗ ਕੰਮ ਦੇ ਰਹੇ ਹਨ। ਜੇ ਪ੍ਰਸਾਦ ਸੰਪੂਰਨ ਫਲੇ। ਜਿਸ ਦੀ ਮਿਹਰ ਨਾਲ ਤੂੰ ਹਰੇਕ ਕਾਰ ਵਿਹਾਰ ਵਿੱਚ ਕਾਮਯਾਬ ਹੁੰਦਾ ਹੈ। ਜੇ ਪ੍ਰਸਾਦ ਪਰਮ ਗਤ ਪਾਵੇ। ਜਿਸ ਦੀ ਬਖਸ਼ਿਸ਼ ਨਾਲ ਤੈਨੂੰ ਉੱਚਾ ਦਰਜਾ ਮਿਲਦਾ ਹੈ। ਜੇ ਪ੍ਰਸਾਦ ਸੁਖ ਸਹਿਜ ਸਮਾਵੇ। ਅਤੇ ਤੂੰ ਸੁਖੀ ਤੇ ਬੇਫਿਕਰੀ ਵਿੱਚ ਮਸਤ ਰਹਿੰਦਾ ਹੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ। ਅਜਿਹੇ ਪ੍ਰਭੂ ਨੂੰ ਵਿਸਾਰ ਕੇ ਹੋਰ ਪਾਸੇ ਕਿੱਥੇ ਲੱਗਾ ਰਿਹਾ ਹੈ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਹੇ ਨਾਨਕ, ਗੁਰੂ ਦੀ ਬਰਕਤ ਲੈ ਕੇ ਮਨ ਵਿੱਚ ਹੁਸ਼ਿਆਰ ਹੋ। ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ। ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਜਗਤ ਵਿੱਚ ਸੋਭਾ ਵਾਲਾ ਹੈ। ਤਿਸ ਪ੍ਰਭ ਕੋ ਮੂਲ ਨਾ ਮਨੋ ਬਸਾਰ। ਉਸ ਨੂੰ ਕਦੇ ਵੀ ਮਨੋ ਨਾ ਭੁਲਾ। ਜੇ ਪ੍ਰਸਾਦ ਤੇਰਾ ਪ੍ਰਤਾਪ। ਜਿਸ ਦੀ ਮਿਹਰ ਨਾਲ ਤੈਨੂੰ ਵਡਿਆਈ ਮਿਲੀ ਹੋਈ ਹੈ। ਰੇ ਮਨ ਮੂਰ ਤੂੰ ਤਾਂ ਕੋ ਜਾਪ। ਹੇ ਮੂਰਖ ਮਨ, ਤੂੰ ਉਸ ਪ੍ਰਭੂ ਨੂੰ ਜਪ। ਜੇ ਪ੍ਰਸਾਦ ਤੇਰੇ ਕਾਰਜ ਪੂਰੇ। ਜਿਸ ਦੀ ਕਿਰਪਾ ਨਾਲ ਤੇਰੇ ਸਾਰੇ ਕੰਮ ਸਿਰੇ ਚੜਦੇ ਹਨ। ਤਿਸੇ ਜਾਨ ਮਨ ਸਦਾ ਹਜੂਰੇ। ਹੇ ਮਨ, ਤੂੰ ਉਸ ਪ੍ਰਭੂ ਨੂੰ ਸਦਾ ਅੰਗ ਸੰਗ ਜਾਣ। ਜੇ ਪ੍ਰਸਾਦ ਤੂੰ ਪਾਵੇ ਸਾਚ। ਜਿਸ ਦੀ ਬਰਕਤ ਨਾਲ ਤੈਨੂੰ ਸੱਚ ਪ੍ਰਾਪਤ ਹੁੰਦਾ ਹੈ। ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਹੇ ਮਨ, ਤੂੰ ਉਸ ਪ੍ਰਭੂ ਨਾਲ ਸਦਾ ਜੁੜਿਆ ਰਹਿ। ਜੇ ਪ੍ਰਸਾਦ ਸਭ ਕੀ ਗਤ ਹੋਏ। ਜਿਸ ਪਰਮਾਤਮਾ ਦੀ ਦਇਆ ਨਾਲ ਹਰੇਕ ਜੀਵ ਦੀ ਉਸ ਤੱਕ ਪਹੁੰਚ ਹੋ ਜਾਂਦੀ ਹੈ, ਉਸ ਨੂੰ ਜਪ। ਨਾਨਕ ਜਾਪ ਜਪੇ ਜਪ ਸੋਏ। ਹੇ ਨਾਨਕ, ਜਿਸ ਨੂੰ ਇਹ ਦਾਤ ਮਿਲਦੀ ਹੈ ਉਹ ਹਰੀ ਜਾਪ ਹੀ ਜਪਦਾ ਹੈ। ਆਪ ਜਪਾਏ ਜਪੇ ਸੋ ਨਾਉ। ਉਹੀ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ ਜਿਸ ਪਾਸੋਂ ਆਪ ਜਪਾਉਂਦਾ ਹੈ। ਆਪ ਗਾਵਾਏ ਸੋ ਹਰ ਗੁਣ ਗਾਓ। ਉਹੀ ਮਨੁੱਖ ਹਰੀ ਦੇ ਗੁਣ ਗਾਉਂਦਾ ਹੈ ਜਿਸ ਨੂੰ ਗਾਵਣ ਲਈ ਪ੍ਰੇਰਦਾ ਹੈ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਪ੍ਰਭੂ ਦੀ ਮਿਹਰ ਨਾਲ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਪ੍ਰਭੂ ਦਇਆ ਤੇ ਕਮਲ ਵਿਗਾਸ। ਉਸ ਦੀ ਦਇਆ ਨਾਲ ਹਿਰਦਾ ਰੂਪ ਕੌਲ ਫੁੱਲ ਖਿੜਦਾ ਹੈ। ਪ੍ਰਭ ਸੋ ਪ੍ਰਸੰਨ ਬਸੇ ਮਨ ਸੋਏ। ਉਹ ਪ੍ਰਭੂ ਉਸ ਮਨੁੱਖ ਦੇ ਮਨ ਵਿੱਚ ਵੱਸਦਾ ਹੈ ਜਿਸ ਉੱਤੇ ਪ੍ਰਭੂ ਖੁਸ਼ ਹੁੰਦਾ ਹੈ। ਪ੍ਰਭ ਦਇਆ ਤੇ ਮਤ ਉੱਤਮ ਹੋਏ। ਪ੍ਰਭੂ ਦੀ ਮਿਹਰ ਨਾਲ ਮਨੁੱਖ ਦੀ ਮਤ ਚੰਗੀ ਹੁੰਦੀ ਹੈ। ਸਰਵਨਿਧਾਨ ਪ੍ਰਭ ਤੇਰੀ ਮਾਇਆ। ਹੇ ਪ੍ਰਭੂ, ਤੇਰੀ ਮਿਹਰ ਦੀ ਨਜ਼ਰ ਵਿੱਚ ਸਾਰੇ ਖਜ਼ਾਨੇ ਹਨ। ਆਪੋ ਕਸ਼ੂ ਨਾ ਕਿਨਹੂ ਲਿਆ। ਆਪਣੇ ਜਤਨ ਨਾਲ ਕਿਸੇ ਨੇ ਵੀ ਕੁਝ ਨਹੀਂ ਲੱਭਾ। ਭਾਵ ਜੀਵ ਦਾ ਉੱਤਮ ਤਦੋਂ ਹੀ ਸਫਲ ਹੁੰਦਾ ਹੈ ਜਦੋਂ ਤੂੰ ਸਵੱਲੀ ਨਜ਼ਰ ਕਰਦਾ ਹੈ। ਜਿੱਤ ਜਿੱਤ ਲਾਵੋ ਤਿੱਤ ਲੱਗੇ ਹਰ ਨਾਥ। ਹੇ ਹਰੀ, ਹੇ ਨਾਥ, ਜਿੱਧਰ ਤੂੰ ਲਾਉਂਦਾ ਹੈ ਉੱਧਰ ਹੀ ਇਹ ਜੀਵ ਲੱਗਦੇ ਹਨ। ਨਾਨਕ ਇਨ ਕਹਿ ਕਛੂ ਨਾ ਹਾਥ। ਹੇ ਨਾਨਕ, ਇਹਨਾਂ ਜੀਵਾਂ ਦੇ ਵੱਸ ਕੁਝ ਵੀ ਨਹੀਂ ਹੈ।